Hallelujah. वचन जैसे पढ़िया नहुम चैप्टर वन तेउदी तैनात नो एक बार ऐसे फिर पढ़ांगे प्लीज पढ़न में मदद करें। यहोवा विलंब से क्रोध करने वाला और बड़ा शक्तिमान है, वह दोषी को किसी प्रकार निर्दोष ना ठहराएगा। यहोवा बवंडर से और आंधी में होकर चलता है और बादल उसके पांवों की धूल है, उसके झुटकने से महानद सूख जाते हैं और समुद्र भी निर्जल हो जाता है। बशान और कर्मल कुम्हालते और लबलोन की हराली जाती रहती है। आमीन हालेलुया। इस वचन विच असी की पढ़िया कि परमेश्वर दा इकरस्ता है, परमेश्वर दा इक राह आया, ओ तूफान दे विच भी इक राह बना देता है। परमेश्वर वा वरोले दे विच दी भी रस्ता बना देता है। वचन कहता नहुम चैप्टर वन ते उदी तीसरी आयत विच असी इंसान कई वेले इस तरह हो जाते हैं कि साढ़े ते मुश्किल आ गई आ, परेशानी आ गई आ, गम आ गया आ, असी इस विचों निकल नहीं सकते। क्यों? क्योंकि साडा हुण अंत आ गया आ, असी इस मुश्किल चो हुण बेबस हो गए, असी खत्म हो चले आ। परमेश्वर की कहता जे तुसी मुश्किलों का सामना करते हैं, तुसी सोचते हैं कि हुण बस मैं खत्म हो चला आ, परमेश्वर कहता है मैं वाव रोले दे विच दी भी तूफान दे विच दी भी एक राह बनाने वाला तेरा मुंजी तेरा उधार करता तेरा सेवियर है। हालेलुया। नहुम दे विच असीं पढ़िया कि परमेश्वर एक रस्ता बनाने वाला तूफान दे विच दी हनेरी दे विच दी परमेश्वर रस्ते नूं की करदा काढ कढ दिंदा है, रस्ता बना देता है। और जो तूफान आ जो तुहानू परेशान नहीं कर सकता, जो तूफान साडे लिए की आ साडियां दुख बीमारी परेशानी, कई वेले असी कम कार दा करके बहुत परेशान होंदे आ, कम कार दा करके असी इस तरह परेशान होंदे आ। क्यों? क्योंकि जिस जगह ते असी जिस मुल्क विच रहने आ उस मुल्क दे विच सब चीज रेंट बेल ग्रोसरी एवरीथिंग ए तो लैके जेड तिकर जो असी अपने उन वल ध्यान करते हैं तो फिर असी मुश्किल विच आ जाते हैं कि साडियां ये जिहड़ियां जरूरतां आ किस तरह पूरियां होणगियां, असी मुश्किलों दे विच आ जाते। पर परमेश्वर की कहता है तुहाडियां मुश्किलों दे विचों कदी सोचिया कि जो वाव रौला आता है इस तरह होंदा है कि लोकां कोलों सुनदे आ कि जदों वां वरोड़ा आंदा आ तां ओह छत्तां वी उखाड़ के लै जांदा आ, जो चीज़ हुंदी अपने विच लपेट के लै जांदा। पर वचन कहिंदा आ कि मैं वां वरोड़े दे विच दी इक रस्ता बनाउण वाला तुहाडा परमेश्वर आ। तुहाडियां जिंदगियां दा अंत नहीं हो सकता, भावें जिन्ना मर्जी तूफान आए मुश्किल आए, परमेश्वर
ਉਹਨੂੰ ਪੁਕਾਰਦਾ ਆ, ਜਿਹੜਾ ਉਹਨੂੰ ਵੱਲ ਦੁਹਾਈ ਦਿੰਦਾ ਆ, ਉਹ ਕਹਿੰਦਾ ਮੈਂ ਤੁਹਾਡੇ ਹਰ ਪਲ ਹਰ ਕੜੀ ਨਾਲ ਆ, ਤੁਹਾਡਾ ਅੰਤ ਨਹੀਂ ਹੋਣ ਦੇਵਾਂਗਾ। ਪਰਮੇਸ਼ੁਰ ਦੀ ਸਾਨੂੰ ਵਡਿਆਈ ਕਰਨੀ ਚਾਹੀਦੀ ਆ ਕਿ ਉਹ ਜੰਗਲ ਵਿੱਚ ਦੀ ਵੀ ਰਸਤਾ ਬਣਾਉਣ ਵਾਲਾ ਪਰਮੇਸ਼ੁਰ ਆ। ਜੰਗਲ ਵਿੱਚ ਹੀ ਨਹੀਂ, ਉਹ ਕਹਿੰਦਾ ਮੈਂ ਤੂਫਾਨ ਦੇ ਵਿੱਚ ਦੀ ਵੀ ਰਾਹ ਬਣਾਉਣ ਵਾਲਾ ਤੁਹਾਡਾ ਉਧਾਰ ਕਰਤਾ ਆ। ਮੁਸੀਬਤ ਦੇ ਵਿੱਚ ਦਾਊਦ ਕੀ ਕਹਿੰਦਾ, ਮੈਂ ਪੁਕਾਰਿਆ, ਉਹਨੇ ਮੇਰੀ ਦੁਹਾਈ ਨੂੰ ਸੁਣਿਆ, ਔਰ ਦੁਹਾਈ ਨੂੰ ਸੁਣ ਕੇ ਮੇਰੀ ਪ੍ਰਾਰਥਨਾ ਨੂੰ ਸੁਣਿਆ। ਸਾਨੂੰ ਪਰਮੇਸ਼ੁਰ ਦਾ ਧੰਨਵਾਦ ਕਰਨਾ ਚਾਹੀਦਾ ਆ ਕਿ ਉਹ ਮੁਸ਼ਕਲ ਦੇ ਵਿੱਚ ਦੀ ਵੀ ਰਸਤਾ ਬਣਾਉਣ ਵਾਲਾ ਸਾਡਾ ਮੁਕਤੀ ਦਾਤਾ ਆ। ਜਦੋਂ ਅਸੀਂ ਜ਼ਬੂਰ 86 ਦੇ ਉਹਦੀ 11 ਆਇਤ ਨੂੰ ਪੜ੍ਹਦੇ ਹਾਂ ਤਾਂ ਉਹ ਬਾਦਸ਼ਾਹ ਕੀ ਬਿਆਨ ਕਰਦਾ ਆ। ਜ਼ਬੂਰ 86 ਉਹਦੀ 11 ਆਇਤ ਵਿੱਚ ਪੜ੍ਹਨ ਵਿੱਚ ਮਦਦ ਕਰੇ। ਹੇ ਯਹੋਵਾ, ਆਪਣਾ ਮਾਰਗ ਮੁਝੇ ਦਿਖਾ, ਤਬ ਮੈਂ ਤੇਰੇ ਸੱਤੇ ਮਾਰਗ ਪਰ ਚਲੂੰਗਾ, ਮੁਝਕੋ ਇੱਕ ਚਿਤ ਕਰ ਕਿ ਮੈਂ ਤੇਰੇ ਨਾਮ ਕਾ ਭੈ ਮਾਨੂੰ। ਹਾਲੇਲੂਇਆ, ਆਪਣਾ ਰਸਤਾ ਮੈਨੂੰ ਦਿਖਾ, ਹੇ ਪਰਮੇਸ਼ਰ ਮੈਂ ਆਪਣੇ ਰਸਤੇ ਨਹੀਂ ਚੱਲਣਾ ਚਾਹੁੰਦਾ, ਤੂੰ ਮੈਨੂੰ ਆਪਣਾ ਰਸਤਾ ਦਿਖਾ, ਉਸ ਉੱਪਰ ਤੂੰ ਮੈਨੂੰ ਚਲਾ। ਕਈ ਵੇਲੇ ਅਸੀਂ ਆਪਣੇ ਆਪ ਹੀ ਰਸਤੇ ਬਣਾਉਣ ਲੱਗ ਪੈਂਦੇ, ਪਰ ਦਾਊਦ ਬਾਦਸ਼ਾਹ ਇਸ ਵਚਨ ਵਿੱਚ ਕੀ ਕਹਿੰਦਾ, ਹੇ ਪਰਮੇਸ਼ਰ ਤੂੰ ਮੈਨੂੰ ਆਪਣਾ ਰਸਤਾ ਦਿਖਾ, ਹੇ ਪਰਮੇਸ਼ਰ ਮੈਂ ਤੇਰੇ ਰਸਤੇ ਤੇ ਚੱਲਾਂ, ਮੈਂ ਤੇਰੇ ਹੁਕਮਾਂ ਦੇ ਮੁਤਾਬਕ ਚੱਲਾਂ। ਪਰ ਅਸੀਂ ਇਨਸਾਨ ਕੀ ਕਰਦੇ ਹਾਂ, ਆਪਣੇ ਰਸਤੇ ਖੁਦ ਬਣਾਉਣ ਲੱਗ ਪੈਂਦੇ ਹਾਂ, ਆਪਣੇ ਰਸਤੇ ਜਿਹੜੇ ਆ ਖੁਦ ਬਣਾਉਣ ਲੱਗ ਪੈਂਦੇ ਹਾਂ। ਪਰ ਇਹ ਸਾਲ ਜੋ ਪਰਮੇਸ਼ਰ ਦਾ ਅਸੀਂ ਧੰਨਵਾਦ ਕਹੀਏ, ਆਪਣੇ ਪ੍ਰਭੂ ਨੂੰ ਕਹੀਏ ਕਿ ਹੇ ਪ੍ਰਭੂ ਤੂੰ ਮੈਨੂੰ ਆਪਣਾ ਰਸਤਾ ਦਿਖਾ, ਤਾਂ ਕਿ ਜੋ ਤੁਸੀਂ ਚਾਹੁੰਦੇ ਆ ਮੈਂ ਉਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਸਕਾਂ। ਹਾਲੇਲੂਇਆ। ਯਹੋਸ਼ੂਆ ਜਦੋਂ ਚੈਪਟਰ 6 ਦੇ ਵਿੱਚ ਪੜ੍ਹਦੇ ਹਾਂ, ਤਾਂ ਜਦੋਂ ਉਹਨਾਂ ਨੇ ਯਹੋਸ਼ੂਆ ਨੇ ਜਲੀਹੋ ਦੇ ਉੱਪਰ ਕਬਜ਼ਾ ਕਰਨਾ ਸੀ, ਯਹੋਸ਼ੂਆ ਜਿਹੜਾ ਆ ਉਹ ਆਪਣੇ ਪਰਮੇਸ਼ੁਰ ਦੇ ਵਾਅਦਿਆਂ ਦੇ ਨਾਲ ਚੱਲਦਾ ਆ, ਯਹੋਸ਼ੂਆ ਜਿਹੜਾ ਆ ਉਹ ਜਿਸ ਤਰ੍ਹਾਂ ਪਰਮੇਸ਼ੁਰ ਕਹਿੰਦਾ ਆ ਉਸ ਤਰ੍ਹਾਂ ਕਰਦਾ ਆ। ਉਹ ਕਹਿੰਦਾ ਕਿ ਹੇ ਪਰਮੇਸ਼ੁਰ ਮੈਂ ਤੇਰੇ ਹੁਕਮਾਂ ਦੇ ਪਾਲਣਾ ਦੇ ਮੁਤਾਬਕ ਚੱਲਾਂ। ਕੀ ਕਹਿੰਦਾ, ਮੈਂ ਤੇ ਮੇਰਾ ਘਰਾਣਾ ਤੇਰੀ ਇਬਾਦਤ ਕਰਾਂਗੇ। ਉਹ ਆਪਣੀ ਨਹੀਂ ਕਹਿੰਦਾ, ਆਪਣੇ ਪਰਿਵਾਰ ਦਾ ਵੀ ਕਹਿੰਦਾ ਕਿ ਮੈਂ ਤੇ ਮੇਰਾ ਘਰਾਣਾ ਤੇਰੀ ਪ੍ਰਸਤਿਸ਼ ਕਰਾਂਗੇ, ਤੇਰੀ ਵਡਿਆਈ ਕਰਾਂਗੇ, ਕਿਉਂ ਕਿਉਂਕਿ ਤੂੰ ਰਾਜਾਓਂ ਕਾ ਰਾਜਾ ਔਰ ਪ੍ਰਭੂਓਂ ਕਾ ਪ੍ਰਭੂ ਆ, ਤੇਰੇ ਤੋਂ ਕੋਈ ਪਰਮੇਸ਼ੁਰ ਨਹੀਂ ਗਾ। ਪਰ ਯਹੋਸ਼ੂਆ ਚੈਪਟਰ 6 ਦੇ ਵਿੱਚ ਪਰਮੇਸ਼ੁਰ ਕੀ ਕਹਿੰਦਾ ਆ ਕਿ ਜਦੋਂ ਤੁਸੀਂ ਜਰੀਹੋ ਦੇ ਉੱਤੇ ਕਬਜ਼ਾ ਕਰਨਾ ਆ, ਮੇਰਾ ਰਸਤਾ ਤੁਹਾਡੇ ਲਈ ਅਜੀਬ ਤੇ ਅਨੋਖਾ ਹੈ, ਮੇਰੇ ਪਲਾਨ ਜਿਹੜੇ ਆ ਇਨਸਾਨ ਦੇ ਲਈ ਬਹੁਤ ਹੀ ਅਜੀਬ ਤੇ ਅਨੋਖੇ ਆ। ਪਰਮੇਸ਼ੁਰ ਨੇ ਯਹੋਸ਼ੂਆ ਨੂੰ ਕਿਹਾ ਕਿ ਯਹੋਸ਼ੂਆ ਜਦੋਂ ਤੂੰ ਜਰੀਹੋ ਦੇ ਉੱਤੇ ਹਮਲਾ ਕਰਨ ਲਈ ਜਾਏਗਾ, ਜਦੋਂ ਤੂੰ ਜਰੀਹੋ ਦੇ ਉੱਤੇ ਫਤਿਹ ਪਾਉਣ ਲਈ ਜਾਏਗਾ, ਤਾਂ ਤੂੰ ਕੀ ਲੈ ਕੇ ਜਾਣਾ, ਤੂੰ ਹਥਿਆਰ ਨਹੀਂ ਲੈ ਕੇ ਜਾਣੇ, ਤੂੰ ਹਥਿਆਰ ਨਹੀਂ ਲੈ ਕੇ ਜਾਣੇ, ਬਲਕਿ ਮੈਂ ਤੈਨੂੰ ਇੱਕ ਰਸਤਾ ਦਿਖਾਵਾਂਗਾ, ਮੈਂ ਤੇਰੇ ਲਈ ਇੱਕ ਪਲਾਨ ਬਣਾ ਕੇ ਰੱਖਿਆ ਹੋਇਆ ਆ। ਜਦੋਂ ਅਸੀਂ ਯਹੋਸ਼ੂਆ ਚੈਪਟਰ 10 ਦੇ ਵਿੱਚ ਪੜ੍ਹਦੇ ਹਾਂ, ਤਾਂ ਪਰਮੇਸ਼ੁਰ ਯਹੋਸ਼ੂਆ ਨੇ ਲੋਕਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਜੈਕਾਰਾ ਨਾ ਗਜਾਉਣਾ ਅਤੇ
ਕੋਈ ਗੱਲ ਨਿਕਲੇ ਜਿਸ ਦਿਨ ਤੱਕ ਮੈਂ ਤੁਹਾਨੂੰ ਨਾ ਕਮਾ ਕਿ ਤੁਸੀਂ ਜਗਾਰਾ ਬਜਾਓ। ਪਰਮੇਸ਼ਰ ਨੇ ਕਿਹਾ ਕਿ ਜਦੋਂ ਤੁਸੀਂ ਮੇਰਾ ਐਨ ਦਾ ਸੰਦੂਕ ਨੂੰ ਚੁੱਕ ਕੇ ਤੁਰੋਗੇ, ਜਦੋਂ ਤੁਸੀਂ ਜਰੀਹੋ ਦੇ ਪਾਸੇ ਸੱਤ ਗੇੜੇ ਕੱਢਣੇ ਆ ਤਾਂ ਤੁਸੀਂ ਕੀ ਕਰਨਾ ਆ, ਤੁਸੀਂ ਬੋਲਣਾ ਨਹੀਂ ਗਾ, ਤੁਸੀਂ ਚੁੱਪ ਰਹਿਣਾ ਆ। ਯੋਸ਼ੂਆ ਨੇ ਕੀ ਕੀਤਾ, ਆਪਣੇ ਲੋਕਾਂ ਨੂੰ ਦੱਸਿਆ ਕਿ ਜਦੋਂ ਅਸੀਂ ਜਰੀਹੋ ਦੀ ਦੀਵਾਰ ਦੇ ਆਸੇ ਪਾਸੇ ਚੱਕਰ ਕੱਢਣਾ ਆ, ਸੰਦੂਕ ਨੂੰ ਲੈ ਕੇ ਤੁਸੀਂ ਚੁੱਪ ਰਹਿਣਾ, ਕੁਛ ਨਹੀਂ ਬੋਲਣਾ। ਪਰ ਇਨਸਾਨ ਜੋ ਹੈ, ਅਸੀਂ ਲੋਕ ਜੋ ਹੈ, ਚੁੱਪ ਨਹੀਂ ਰਹਿ ਸਕਦੇ। ਯੋਸ਼ੂਆ ਨੇ ਲੋਕਾਂ ਨੂੰ ਕਿਹਾ ਕਿ ਚੁੱਪ ਹੋ ਜਾਓ। ਪਰ ਕਈ ਵੇਲੇ ਅਸੀਂ ਲੋਕ ਜਿਹੜੇ ਆ ਆਪਣਾ ਰਸਤਾ ਆਪ ਬਣਾ ਲੈਂਦੇ ਹਾਂ, ਅਸੀਂ ਚੁੱਪ ਨਹੀਂ ਰਹਿ ਸਕਦੇ। ਪਰਮੇਸ਼ੁਰ ਤੁਹਾਨੂੰ ਕਹਿ ਰਿਹਾ ਆ ਕਿ ਮੈਂ ਤੁਹਾਡੇ ਰਸਤਿਆਂ ਨੂੰ ਸਿੱਧਾ ਕਰਨ ਵਾਲਾ ਪਰਮੇਸ਼ੁਰ ਆ, ਮੇਰੇ ਪਲੈਨ ਜਿਹੜੇ ਆ ਤੁਹਾਡੇ ਲਈ ਅਜੀਬ ਆ। ਇਹ ਗੱਲ ਜਿਹੜੀ ਉਹਨਾਂ ਦੇ ਲਈ ਸੌਖੀ ਨਹੀਂ ਸੀ, ਜੋ ਲੋਕ ਚੁੱਪ ਕਰਕੇ ਜਾ ਰਹੇ ਸੀ, ਇਹ ਉਹਨਾਂ ਦੇ ਲਈ ਇੱਕ ਮੁਸ਼ਕਲ ਗੱਲ ਸੀ, ਇੱਕ ਸੌਖੀ ਗੱਲ ਨਹੀਂ ਸੀ। ਕਿਉਂ? ਕਿਉਂਕਿ ਸ਼ਹਿਰ ਪਨਾਹ ਦੇ ਉੱਤੇ ਜਿਹੜੇ ਲੋਕ ਦੀਵਾਰ ਉੱਤੇ ਖੜੇ ਸੀਗੇ, ਉਹ ਉਹਨਾਂ ਦੀ ਹੱਸੀ ਉਡਾ ਰਹੇ ਸੀ, ਮਜ਼ਾਕ ਕਰ ਰਹੇ ਸੀ, ਠੱਠਾ ਕਰ ਰਹੇ ਸੀ। ਪਰ ਪਰਮੇਸ਼ਰ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਚੁੱਪ ਚਾਪ ਤੁਸੀਂ ਖੜੇ ਰਹੋ, ਚੁੱਪ ਚਾਪ ਤੁਸੀਂ ਆਪਣੇ ਮੂੰਹ ਨੂੰ ਬੰਦ ਕਰਨਾ। ਜੋ ਲੋਕ ਹੱਸ ਰਹੇ ਆ, ਹੱਸਣ ਦੋ, ਜੋ ਲੋਕ ਠੱਠਾ ਕਰ ਰਹੇ ਆ, ਠੱਠਾ ਕਰਨ ਦੋ, ਮਜ਼ਾਕ ਕਰ ਰਹੇ ਆ, ਮਜ਼ਾਕ ਕਰਨ ਦੋ। ਪਰ ਮੇਰਾ ਹੁਕਮ ਆ ਕਿ ਤੁਸੀਂ ਚੁੱਪ ਚਾਪ ਐਨ ਦੇ ਸੰਦੂਕ ਨੂੰ ਲੈ ਕੇ ਸਭ ਕੇ ਚੱਕਰ ਲਗਾਉਣੇ ਆ। ਅੱਜ ਅਸੀਂ ਆਪਣੇ ਪਰਮੇਸ਼ਰ ਕੇ ਕਿ ਹੇ ਪਰਮੇਸ਼ਰ, ਤੂੰ ਮੇਰੀ ਜ਼ਿੰਦਗੀ 'ਚ ਕੀ ਚਾਹੁੰਦਾ ਆ, ਤੂੰ ਆਪਣਾ ਮਾਰਗ ਦਿਖਾ, ਆਪਣਾ ਰਸਤਾ ਦਿਖਾ। ਜਦੋਂ ਅਸੀਂ ਆਈਜ਼ਿਆ ਚੈਪਟਰ 41 ਤੇ 14 ਆਇਤ ਨੂੰ ਪੜ੍ਹਦੇ ਹਾਂ, ਇਨਸਾਨ ਕੀ ਆ, ਇਨਸਾਨ ਇੱਕ ਬੁਲਬਲੇ ਦੀ ਤਰ੍ਹਾਂ ਆ, ਇਨਸਾਨ ਕੀ ਆ, ਇੱਕ ਕਾਂ ਦੀ ਤਰ੍ਹਾਂ ਆ, ਸਵੇਰ ਨੂੰ ਲਹਿਲਾ ਰਹਿੰਦਾ ਆ ਔਰ ਸ਼ਾਮ ਨੂੰ ਮੁਰਝਾ ਜਾਂਦਾ ਆ। ਇਨਸਾਨ ਇੱਕ ਮਿੱਟੀ ਦਾ ਪੁੱਤ ਆ, ਪਰ ਜਦੋਂ ਪਰਮੇਸ਼ਰ ਨਾ ਲਿਆ ਤਾਂ ਬਲ ਦਿੰਦਾ ਆ, ਤਾਕਤ ਦਿੰਦਾ ਆ ਔਰ ਆਪਣੀ ਸਾਮਰਥ ਦਿੰਦਾ। ਆਈਜ਼ਿਆ 41 ਤੇ ਉਹਦੀ 49 ਨੂੰ ਪਲੀਜ਼ ਪੜ੍ਹੋ। ਹੇ ਕੀੜੇ ਸਰੀਕੇ ਯਾਕੂਬ, ਹੇ ਇਜ਼ਰਾਇਲ ਕੇ ਮਨੁਸ਼ਯੋ, ਮਤ ਡਰੋ, ਯਹੋਵਾ ਕੀ ਇਹ ਵਾਣੀ ਹੈ, ਮੈਂ ਤੇਰੀ ਸਹਾਇਤਾ ਕਰੂੰਗਾ, ਇਜ਼ਰਾਇਲ ਕਾ ਪਵਿੱਤਰ ਤੇਰਾ ਛੁਡਾਨੇ ਵਾਲਾ ਹੈ। ਕਈ ਵੇਲੇ ਅਸੀਂ ਕੀ ਸੋਚਦੇ ਹਾਂ, ਅਸੀਂ ਕੁਝ ਵੀ ਨਹੀਂ, ਪਰ ਪਰਮੇਸ਼ਰ ਕੀ ਕਹਿੰਦਾ, ਹੇ ਯਾਕੂਬ ਤੁਸੀਂ ਜਾਣਦੇ ਹੋ ਕਿ ਇਜ਼ਰਾਈਲੀ ਲੋਕ ਕੀ ਸੋਚਦੇ ਆ, ਕਿ ਉਹ ਇੱਕ ਦੀਵਾਰ ਹੈ ਤੇ ਉਹ ਸੋਚਦੇ ਆ ਕਿ ਅਸੀਂ ਤਾਂ ਕੁਝ ਵੀ ਨਹੀਂ ਗੇ, ਅਸੀਂ ਤਾਂ ਇੱਕ ਕੀੜੇ ਦੇ ਮੁਤਾਬਕ ਹੀ ਆ। ਪਰਮੇਸ਼ਰ ਕਹਿੰਦਾ ਆ, ਹੇ ਯਾਕੂਬ
ਕੀੜਾ ਕੀ ਆ? ਉਹਦੇ ਵਿੱਚ ਕੋਈ ਬਲ ਨਹੀਂ, ਉਹਦੇ ਵਿੱਚ ਕੋਈ ਹੱਡੀ ਨਹੀਂ, ਉਸ ਕੀੜੇ ਦੇ ਵਿੱਚ ਕੋਈ ਵੈਲਿਊ ਨਹੀਂ ਗੀ, ਕੋਈ ਪਾਵਰ ਨਹੀਂ ਗੀ, ਉਹ ਤਾਂ ਸਿਰਫ ਧਰਤੀ ਉੱਪਰ ਹੀ ਤੁਰਿਆ ਫਿਰਦਾ ਆ ਤੇ ਛੇਤੀ ਪੈਰਾਂ ਦੇ ਹੇਠਾਂ ਆ ਕੇ ਕੁਚਲ ਕੁਚਲ ਆਇਆ। ਉਸਦੀ ਕੋਈ ਵੈਲਿਊ ਨਹੀਂ ਗੀ ਕੀੜੇ ਦੀ, ਉਹਨੂੰ ਛੇਤੀ ਦੇਣਾ ਮੁਸ਼ਕਲ ਸਕਦੇ ਆ, ਕਿਉਂ? ਕਿਉਂਕਿ ਉਹਦੇ ਵਿੱਚ ਕੋਈ ਹੱਡੀ ਨਹੀਂ ਗੀ, ਉਸਦੀ ਕੋਈ ਵੈਲਿਊ ਨਹੀਂ ਗੀ, ਉਹ ਛੇਤੀ ਦੇਣੀ ਨਾਲ ਕੁਚਲ ਦਿੱਤਾ ਜਾ ਸਕਦਾ, ਛੇਤੀ ਦੇਣੀ ਨਾਲ ਉਸਨੂੰ ਮਾਰ ਦਿੱਤਾ ਜਾ ਸਕਦਾ। ਯਾਕੂਬ ਸੋਚਦਾ ਆ ਕਿ ਮੈਂ ਇੱਕ ਕੀੜਾ ਹਾਂ, ਇਸ ਤਰ੍ਹਾਂ ਤੁਸੀਂ ਵੀ ਸੋਚਦੇ ਆ ਕਿ ਮੈਂ ਇੱਕ ਕੀੜੇ ਦੀ ਤਰ੍ਹਾਂ ਆ, ਮੇਰੇ ਵਿੱਚ ਕੁਝ ਵੀ ਨਹੀਂ ਆ, ਮੈਂ ਕੁਚਲ ਦਿੱਤਾ ਜਾਵਾਂਗਾ। ਸ਼ੈਤਾਨ ਜਿਹੜਾ ਆ ਮੇਰੇ ਤੇ ਜਦੋਂ ਹਮਲਾ ਕਰੇਗਾ ਤਾਂ ਮੈਂ ਕੁਝ ਵੀ ਨਹੀਂ। ਪਰ ਪਰਮੇਸ਼ੁਰ ਕਹਿੰਦਾ ਅਗਲੀ ਆਦ ਦੇ ਵਿੱਚ ਕਹਿੰਦਾ ਆ, ਤੂੰ ਤਾਂ ਸੋਚਦਾ ਹੈ ਕਿ ਤੂੰ ਕੀੜੇ ਵਰਗਾ ਹੈ, ਪਰ ਮੈਂ ਤੈਨੂੰ ਕੁਝ ਬਣਾਵਾਂਗਾ, ਤੂੰ ਬਹੁਤ ਤਾਕਤਵਰ, ਤੂੰ ਬਹੁਤ ਪਾਵਰ ਵਾਲਾ ਹੋਵੇਗਾ, ਤੂੰ ਸਭ ਕੁਝ ਤੋੜ ਸਕਦਾ। ਜਦੋਂ ਅਸੀਂ ਉਸ ਪਰਮੇਸ਼ੁਰ ਉੱਤੇ ਵਿਸ਼ਵਾਸ ਕਰਦੇ ਹਾਂ, ਭਾਵੇਂ ਸਾਡੀ ਵੈਲਜੋ ਨਥਿੰਗ ਗਿਆ, ਭਾਵੇਂ ਅਸੀਂ ਕੁਝ ਵੀ ਨਹੀਂ ਗਏ, ਪਰ ਜਦੋਂ ਅਸੀਂ ਆਪਣੇ ਪਰਮੇਸ਼ੁਰ ਉੱਤੇ ਵਿਸ਼ਵਾਸ ਕਰਦੇ ਹਾਂ, ਉਹ ਕਹਿੰਦੇ ਮੈਂ ਤੈਨੂੰ ਬਲ ਦਵਾਂਗਾ, ਤੈਨੂੰ ਤਾਕਤ ਦਵਾਂਗਾ। ਤੂੰ ਸੋਚਦਾ ਹੈ ਯਾਕੂਬ ਕਿ ਤੂੰ ਇੱਕ ਕੀੜੇ ਦੀ ਤਰ੍ਹਾਂ ਆ ਜਿਸ ਦੀ ਕੋਈ ਵੈਲਿਊ ਨਹੀਂ ਗੀ, ਮਸਲ ਦਿੱਤਾ ਜਾ ਸਕਦਾ, ਪਰ ਮੈਂ ਤੈਨੂੰ ਤਾਕਤ ਦਵਾਂਗਾ, ਤੈਨੂੰ ਮੈਂ ਇੱਕ ਪਾਵਰਫੁਲ ਬਣਾ ਦਵਾਂਗਾ। ਜਿਸ ਤਰ੍ਹਾਂ ਕਿ ਬੁਲਡੋਜ਼ਰ ਜਿਹੜਾ ਆ ਸਭ ਕੁਝ ਤੋੜ ਸਕਦਾ ਆ, ਤੂੰ ਪਹਾੜ ਉੱਤੇ ਤੁਰੇਗਾ। ਬਾਈਬਲ ਕੀ ਕਹਿੰਦੀ? ਜਦੋਂ ਤੂੰ ਪਹਾੜ ਉੱਤੇ ਤੁਰੇਗਾ ਉਹ ਚੂਰ ਚੂਰ ਹੋ ਜਾਵੇਗੀ। ਇਸੇ ਤਰ੍ਹਾਂ ਜੇ ਤੂੰ ਮੇਰੇ ਤੇ ਵਿਸ਼ਵਾਸ ਕਰੇਗਾ, ਤੇਰੀ ਬਿਮਾਰੀ ਜਿਹੜੀ ਆ ਚੱਕਣਾ ਚੂਰ ਹੋ ਜਾਵੇਗੀ। ਤੁਹਾਡੀਆਂ ਮੁਸ਼ਕਲਾਂ ਤੁਹਾਨੂੰ ਪਹਾੜ ਜਿੱਡੀਆਂ ਲੱਗਦੀਆਂ ਆ, ਤੁਹਾਡੀਆਂ ਮੁਸ਼ਕਲਾਂ ਜਿਹੜੀਆਂ ਆ, ਪਰੇਸ਼ਾਨੀਆਂ ਜਿਹੜੀਆਂ ਆ, ਤੁਹਾਨੂੰ ਪਹਾੜਾਂ ਵਰਗੀਆਂ ਲੱਗਦੀਆਂ। ਪਰਮੇਸ਼ਰ ਦਾ ਵਚਨ ਕਹਿੰਦਾ ਜਦੋਂ ਤੁਸੀਂ ਪਹਾੜ ਦੇ ਉੱਤੇ ਤੁਰੋਗੇ ਤਾਂ ਮੈਂ ਉਹ ਪਹਾੜਾਂ ਜਿਹੀਆਂ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਆ ਉਹਨਾਂ ਨੂੰ ਮੈਂ ਚੂਰ ਚੂਰ ਕਰ ਦੇਵਾਂਗਾ। ਯੀਸ਼ੂ ਮਸੀਹ ਦਾ ਜਦੋਂ ਮਸਾਂ ਆਉਂਦਾ ਬੱਦਲ ਟੁੱਟਦੇ ਆ, ਅਸੀਂ ਬਹੁਤ ਸਾਰੀਆਂ ਗਵਾਹੀਆਂ ਸੁਣਦੇ ਹਾਂ, ਜਦੋਂ ਪਰਮੇਸ਼ੁਰ ਦਾ ਆਤਮਾ ਆਉਂਦਾ ਆ ਤਾਂ ਬਿਮਾਰੀਆਂ ਦੇ ਬੰਧਨ ਜਿਹੜੇ ਆ ਟੁੱਟ ਜਾਂਦੇ ਆ, ਬਿਮਾਰੀਆਂ ਤੋਂ ਲੋਕ ਆਜ਼ਾਦ ਹੋ ਜਾਂਦੇ ਆ। ਅੱਜ ਅਸੀਂ ਆਪਣੇ ਪਰਮੇਸ਼ੁਰ ਨੂੰ ਕਹੀਏ ਕਿ ਸਾਡੀਆਂ ਮੁਸ਼ਕਲਾਂ ਤੋਂ ਵੀ ਤੂੰ ਤਾਕਤਵਰ ਆ। ਅਸੀਂ ਸਮਝਦੇ ਹਾਂ ਕਿ ਸਾਡੀਆਂ ਮੁਸ਼ਕਲਾਂ ਜਿਹੜੀਆਂ ਬਹੁਤ ਆ, ਪਰ ਇਹ ਪਰਮੇਸ਼ੁਰ ਸਾਡੀਆਂ ਮੁਸ਼ਕਲਾਂ ਨਾਲੋਂ ਤੂੰ ਤਾਕਤਵਰ ਆ। ਸਾਡੀਆਂ ਮੁਸ਼ਕਲਾਂ ਸਾਡੇ ਅੱਗੇ ਕੁਝ ਵੀ ਨਹੀਂ ਗੀਆਂ। ਜਦੋਂ ਅਸੀਂ ਵਿਸ਼ਵਾਸ ਦੇ ਨਾਲ ਮੂੰਹ ਖੋਲਦੇ ਆ ਤਾਂ ਪਰਮੇਸ਼ੁਰ ਕੀ ਕਹਿੰਦਾ ਆ? ਵਚਨ 'ਚ ਲਿਖਿਆ ਆ ਕਿ ਜਦੋਂ ਤੁਸੀਂ ਆਪਣੀ ਜ਼ੁਬਾਨ ਦੇ ਨਾਲ ਕੁਝ ਕਹਿੰਦੇ ਆ ਤੁਹਾਡੇ ਮੂੰਹ ਦੇ ਨਾਲ ਡੀਲ ਕਰਦਾ ਆ। ਜੇ ਅਸੀਂ ਵਿਸ਼ਵਾਸ ਕਰਦੇ ਹਾਂ ਆਪਣੇ ਪਰਮੇਸ਼ੁਰ ਉੱਤੇ, ਆਪਣੇ ਪਰਮੇਸ਼ੁਰ ਉੱਤੇ ਵਿਸ਼ਵਾਸ ਕਰਕੇ ਉਸ ਬਿਮਾਰੀ ਨੂੰ ਝਿੜਕਦੇ ਹਾਂ ਤਾਂ ਉਹ ਬਿਮਾਰੀ ਜਿਹੜੀ ਆ ਦੂਰ ਹੋ ਜਾਂਦੀ ਹੈ। ਆਪਣਾ ਇਮਾਨ ਆ, ਇਮਾਨ ਵਿੱਚ ਅਸੀਂ ਮਜ਼ਬੂਤ ਰਹੀਏ। ਹਾਂ, ਅਸੀਂ ਸੰਸਾਰ ਵਿੱਚ ਰਹਿੰਦੇ ਹਾਂ ਜੋ ਸ਼ੈਤਾਨ ਜਿਹੜਾ ਆ ਇੱਕ ਬੁਕਤੇ ਸ਼ੇਰ ਦੀ ਨਿਆਈ ਉਹ ਲੋਕਾਂ ਨੂੰ ਪਾੜ ਕੇ ਖਾਣਾ ਚਾਹੁੰਦਾ ਆ, ਪਰ ਪਰਮੇਸ਼ੁਰ ਕਹਿੰਦਾ ਭਾਵੇਂ ਤੁਸੀਂ
ਜੇਮਸ ਹੋਣੀ ਕੰਮ ਤੇ ਇਮੈਨੁਅਲ ਤੇ ਜੇਮਸ ਫਰਾਈਡੇ ਹੈਨੀ ਸੀ ਤੇ ਮੈਨੂੰ ਜਿੱਦਾਂ ਜਾਣਾ ਪਿਆ 99 ਦੇ ਵੱਲ ਤੇ ਜਦੋਂ ਮੈਂ ਗਈ ਤੇ ਮੈਨੂੰ ਜੇਮਸ ਗੱਲਾਂ ਹੀ ਕਰਦੇ ਜਾ ਰਹੇ ਸੀਗੇ ਫੋਨ ਦੇ ਉੱਤੇ ਤਾਂ ਮੈਂ ਜਦੋਂ ਆਫਿਸ ਦੇ ਵਿੱਚ ਪਹੁੰਚੀ ਤਾਂ ਜਦੋਂ ਮੈਂ ਮੁੜ ਕੇ ਆਈ 5 ਜਾਂ 7 ਮਿੰਟ ਦੇ ਵਿੱਚ ਜਦੋਂ ਮੈਂ ਬੈਕ ਆ ਰਹੀ ਸੀ ਤੇ ਐਕਸੀਡੈਂਟ ਹੋਇਆ ਹੋਇਆ ਸੀ ਮੈਂ ਜਿਮ ਨੂੰ ਕਿਹਾ ਮੈਂ ਕਿ ਜਿਮ ਹਲੇ ਮੈਨੂੰ 5 ਮਿੰਟ ਜਾਂ 7 ਮਿੰਟ ਹੋਏ ਇਸ ਜਗ੍ਹਾ ਤੋਂ ਲੰਘ ਕੇ ਗਿਆ ਮੈਂ ਤੋ ਇੱਕ ਕਾਰ ਇਸ ਤਰ੍ਹਾਂ ਸੀ ਕਿ ਉਹਦਾ ਕੁਛ ਵੀ ਇੰਨੀ ਜਿੱਦਾਂ ਐਕਸੀਡੈਂਟ ਦੇ ਨਾਲ ਟੁੱਟ ਭੱਜ ਕੇ ਮੈਨੂੰ ਨਹੀਂ ਪਤਾ ਕਿ ਉਹ ਇਸ ਜਿਹੜਾ ਇਨਸਾਨ ਚਲਾਉਂਦਾ ਸੀ ਬੱਚਿਆ ਵੀ ਹੋਊਗਾ ਕਿ ਨਹੀਂ ਬੱਚਿਆ ਹੋਊਗਾ 4 ਕਾਰਾਂ ਉਸ ਜਗ੍ਹਾ 'ਤੇ ਖੜੀਆਂ ਸੀ ਸੋ ਪਰਮੇਸ਼ੁਰ ਦਾ ਮਸਾ ਆਪਣੇ ਲੋਕਾਂ ਦੇ ਉੱਤੇ ਆ ਜਿਹੜਾ ਉਹਨੂੰ ਦਿਨ ਰਾਤ ਪੁਕਾਰਦੇ ਆ ਉਹ ਕਹਿੰਦਾ ਤੁਸੀਂ ਭਾਵੇਂ ਗੱਡੀਆਂ ਚਲਾਓ ਕਾਰਾਂ ਚਲਾਓ ਕਾਰ ਵਿੱਚ ਹੋ ਮੈਂ ਅੱਗੇ ਪਿੱਛੇ ਖੱਬੇ ਸੱਜੇ ਤੁਹਾਡੀ ਰਹਿਨੁਮਾਈ ਕਰਦਾ ਆ ਜ਼ਬੂਰ 99 ਦੇ ਵਿੱਚ ਲਿਖਿਆ ਆ ਮੈਂ ਆਪਣੇ ਦੂਤਾਂ ਨੂੰ ਹੁਕਮ ਦਿੰਦਾ ਆ ਕਿ ਉਹ ਤੁਹਾਡੀ ਰਹਿਨੁਮਾਈ ਕਰਨ ਰਹਿਨੁਮਾਈ ਕਰ ਕਿੱਦਾਂ ਰਹਿਨੁਮਾਈ ਕਰਦਾ ਜਦੋਂ ਅਸੀਂ ਕਾਰਾਂ ਚਲਾਉਂਦੇ ਹਾਂ ਕਾਰ ਦੇ ਸਾਡੇ ਅੱਗੇ ਪਿੱਛੇ ਖੱਬੇ ਸੱਜੇ ਉਹਦੇ ਦੂਤ ਲੱਗੇ ਹੁੰਦੇ ਆ ਉਹ ਸਾਡੀ ਹਿਫਾਜ਼ਤ ਕਰਦੇ ਆ ਜਿਸ ਤਰ੍ਹਾਂ ਪਰਮੇਸ਼ੁਰ ਨੇ ਸਾਨੂੰ ਹੁਕਮ ਠਹਿਰਾਇਆ ਇਸੇ ਤਰ੍ਹਾਂ ਦੂਤਾਂ ਨੂੰ ਹੁਕਮ ਠਹਿਰਾਇਆ ਆ ਕਿ ਮੇਰੇ ਬੱਚੇ ਜੋ ਬਾਹਰ ਜਾਂਦੇ ਆ ਉਸ ਸੰਸਾਰ ਦੇ ਵਿੱਚ ਤੁਰੇ ਫਿਰਦੇ ਆ ਜਿਸ ਜੋ ਸ਼ੈਤਾਨ ਆ ਮੁਕਤੀ ਸ਼ੀਂਹ ਦੀ ਤਰ੍ਹਾਂ ਕਹਿੰਦਾ ਕਿ ਮੈਂ ਕਿਹਨੂੰ ਪਾੜ ਖਾਵਾਂ ਉਹਨੇ ਹੁਕਮ ਦਿੱਤਾ ਹੋਇਆ ਕਿ ਮੇਰੇ ਬੱਚਿਆਂ ਦੀ ਤੁਸੀਂ ਰਹਿਨੁਮਾਈ ਕਰਨੀ ਆ ਅਸੀਂ ਪਲ ਪਲ ਉਹਦੀ ਦਇਆ ਦੇ ਥੱਲੇ ਰਹਿੰਦੇ ਹਾਂ ਪਲ ਪਲ ਉਹ ਅਸੀਂ ਉਹਦੇ ਮਸਾ ਦੇ ਥੱਲੇ ਰਹਿੰਦੇ ਜੇ ਉਹਦੀਆਂ ਕੀਤੀਆਂ ਹੋਈਆਂ ਭਲਾਈਆਂ ਨੂੰ ਦਿੱਤੀਆਂ ਹੋਈਆਂ ਬਰਕਤਾਂ ਨੂੰ ਅਸੀਂ ਸਵੇਰ ਤੋਂ ਗਿਣਨਾ ਸ਼ੁਰੂ ਕਰੀਏ ਸਾਨੂੰ ਰਾਤ ਪੈ ਸਕਦੀ ਆ ਸਾਡਾ ਮੂੰਹ ਜਿਹੜਾ ਧੰਨਵਾਦ ਕਰਦਾ ਥੱਕ ਨਹੀਂ ਸਕਦਾ ਜਦੋਂ ਅਸੀਂ ਦੇਖਦੇ ਉਹਦੀਆਂ ਬਰਕਤਾਂ ਨੂੰ ਉਹਦੀਆਂ ਕੀਤੀਆਂ ਹੋਈਆਂ ਭਲਾਈਆਂ ਨੂੰ ਅਸੀਂ ਉਹਦਾ ਧੰਨਵਾਦ ਕਰੀਏ ਉਹਦੇ ਨਾਂ ਨੂੰ ਜਲਾਲ ਦਈਏ ਕਿਉਂ ਕਿਉਂਕਿ ਉਹ ਭਲਾ ਪਰਮੇਸ਼ੁਰ ਆ ਅੱਜ ਤੱਕ ਉਹਨੇ ਸਾਨੂੰ ਸੰਭਾਲ ਕੇ ਰੱਖਿਆ ਹੋਇਆ ਪਰਮੇਸ਼ੁਰ ਦਾ ਧੰਨਵਾਦ ਕਰੀਏ ਕਿ ਮਸੀਹ ਜਿਹੜਾ ਆ ਸਾਡਾ ਸਾਨੂੰ ਬਚਾ ਕੇ ਰੱਖਦਾ ਆ ਹਰੇਕ ਬਿਮਾਰੀ ਤੋਂ ਹਰੇਕ ਦੁੱਖ ਤੋਂ ਬਚਾ ਕੇ ਰੱਖਦਾ ਆ ਯਿਸੂ ਮਸੀਹ ਦੇ ਵਿੱਚ ਹੀ ਜਿੱਤੇ ਆ ਉਹਦੇ ਵਿੱਚ ਹੀ ਫਤਿਹ ਆ ਪਰਮੇਸ਼ੁਰ ਨੇ ਯੋਸ਼ੂਆ ਨੂੰ ਕਿਹਾ ਕਿ ਤੁਸੀਂ ਚੁੱਪ ਰਹਿਣਾ ਉਹਨਾਂ ਨੇ ਉਹਨਾਂ ਦਾ ਹੁਕਮ ਮੰਨਿਆ ਤੇ ਜਰੀਹੋ ਦੀ ਫਤਿਹ ਪਾ ਲਈ ਤੁਸੀਂ ਉਹਨੇ ਦੇਖੋ ਕਿ ਜਰੀਹੋ ਦੇ ਉੱਤੇ ਜਿਹੜੇ ਉਹ ਦੀਵਾਰ ਜਿਹੜੀ ਸੀ ਬਹੁਤ ਚੌੜੀ ਸੀ ਉੱਥੇ ਰੱਥ ਵੀ ਜਾ ਸਕਦੇ ਸੀ ਇੱਡੀ ਵੱਡੀ ਉਹ ਨਾ ਹਥਿਆਰਾਂ ਦੇ ਨਾਲ ਟੁੱਟੀ ਨਾ ਕਿਸੇ ਚੀਜ਼ ਦੇ ਨਾਲ ਟੁੱਟੀ ਸਿਰਫ ਪਰਮੇਸ਼ੁਰ ਨੇ ਰਸਤਾ ਉਹਨਾਂ ਦੇ ਲਈ ਬਣਾਇਆ ਸੀ ਕਿ ਤੁਸੀਂ ਚੁੱਪ ਰਹਿਣਾ ਉਹਨਾਂ ਦੀ ਫੇਥਫੁਲੀ ਨੇ ਉਸ ਦੀਵਾਰ ਨੂੰ ਤੋੜ ਦਿੱਤਾ ਉਹਨਾਂ ਨੇ ਵਿਸ਼ਵਾਸ ਰੱਖਿਆ ਆਪਣੇ ਪਰਮੇਸ਼ੁਰ ਤੇ ਕਿ ਸਾਨੂੰ ਚੁੱਪ ਰਹਿਣਾ ਆ ਲੋਕ ਠੱਠਾ ਕਰਦੇ ਆ ਲੋਕ ਮਜ਼ਾਕ ਕਰਦੇ ਆਈ ਡੋਂਟ ਕੇਅਰ ਸਾਡਾ ਪਰਮੇਸ਼ੁਰ ਸਾਡੇ ਤੋਂ ਖੁਸ਼ ਹੈ ਅਸੀਂ ਇਹ ਦੇਖਣਾ ਕਿ ਸਾਡਾ ਪਰਮੇਸ਼ੁਰ ਸਾਡੇ ਤੋਂ ਕੀ ਚਾਹੁੰਦਾ ਹੈ ਕਹਿੰਦਾ ਮੇਰੇ ਵਿੱਚ ਜਿੱਤਿਆ ਮੇਰੇ ਵਿੱਚ ਜਿੱਤਿਆ ਯਿਸੂ ਮਸੀਹ ਤੋਂ ਜਿੱਤ ਆਉਂਦੀ ਆ ਪਰਮੇਸ਼ੁਰ ਤੋਂ ਜਿੱਤ ਆਉਂਦੀ ਆ
ਤੁਸੀਂ ਸਾਰੇ ਗੋਲੀਅਤ ਨੂੰ ਜਾਣਦੇ ਆ। ਦਾਊਦ ਦੇ ਸਾਹਮਣੇ ਖੜਾ ਨਹੀਂ ਰਹਿ ਸਕਿਆ, ਇੱਕ ਛੋਟਾ ਬੱਚਾ, ਉਹ ਸਾਰੀ ਸੈਨਾ ਖੜੀ ਆ, ਸਾਰੀ ਸੈਨਾ ਦੇਖ ਰਹੀ ਆ ਕਿ ਉਹ ਬੁਰਾ ਭਲਾ ਕਹਿ ਰਿਹਾ, ਸੈਨਾ ਨੂੰ ਬੁਰਾ ਭਲਾ ਕਹਿ ਰਿਹਾ, ਪਰਮੇਸ਼ਰ ਨੂੰ ਬੁਰਾ ਭਲਾ ਕਹਿ ਰਿਹਾ ਆ। ਸਾਰੇ ਉਸ ਤੋਂ ਡਰਦੇ ਆ, ਪਰ ਪਰਮੇਸ਼ਰ ਦਾ ਮਸਾ ਦਾਊਦ ਦੇ ਉੱਤੇ ਆ। ਉਹ ਦਾਊਦ ਜਿਹੜਾ ਆ ਆਪਣੇ ਪਰਮੇਸ਼ਰ ਉੱਤੇ ਵਿਸ਼ਵਾਸ ਕਰਦਾ ਆ। ਦਾਊਦ ਦੇ ਕੋਲ ਮਸਾ ਆ, ਸ਼ਾਉਲ ਕਹਿੰਦਾ ਆ ਕਿ ਤੂੰ ਮੇਰੀ ਤਲਵਾਰ ਲੈ ਜਾ। ਜਦੋਂ ਸ਼ਾਉਲ ਨੂੰ ਪਤਾ ਲੱਗਦਾ ਆ ਕਿ ਦਾਊਦ ਜਿਹੜਾ ਆ ਗੋਲੀਅਤ ਦੇ ਨਾਲ ਲੜਨ ਨੂੰ ਤਿਆਰ ਆ, ਸ਼ਾਉਲ ਕੋਲ ਜਦੋਂ ਦਾਊਦ ਲੈ ਕੇ ਆਉਂਦੇ ਆ ਤਾਂ ਦਾਊਦ ਜਿਹੜਾ ਹੈ ਸ਼ਾਉਲ ਜਿਹੜਾ ਆ ਉਹਨੂੰ ਕਹਿੰਦਾ ਕਿ ਤੂੰ ਮੇਰੀ ਤਲਵਾਰ ਲੈ ਲਾ, ਪਰ ਦਾਊਦ ਉਸਨੂੰ ਕਹਿੰਦਾ ਆ ਕਿ ਮੈਨੂੰ ਤੇਰੀ ਤਲਵਾਰ ਨਹੀਂ ਚਾਹੀਦੀ, ਮੈਂ ਕਿਉਂਕਿ ਮੈਂ ਤਲਵਾਰ ਉੱਤੇ ਨਿਰਭਰ ਨਹੀਂ ਗਾ, ਮੈਨੂੰ ਹਥਿਆਰਾਂ ਦੀ ਲੋੜ ਨਹੀਂ ਗੀ। ਜਿਸ ਤਰ੍ਹਾਂ ਜੇਮਸ ਪਹਿਲੇ ਦੱਸ ਕੇ ਗਿਆ ਕਿ ਸਾਨੂੰ ਹਥਿਆਰ ਦੀ ਲੋੜ ਨਹੀਂ, ਸਾਡਾ ਹਥਿਆਰ ਕੀ ਆ, ਇਹ ਆਤਮਾ ਦੀ ਤਲਵਾਰ ਆ। ਜਦੋਂ ਸੰਤ ਲੋਕ ਜਿਸ ਤਰ੍ਹਾਂ ਦਾਸ ਜਿਹੜੇ ਆ ਜਦੋਂ ਇਸ ਵਚਨ ਨੂੰ ਲੈ ਕੇ ਜਾਂਦੇ ਆ ਤੇ ਇਹ ਹਥਿਆਰ ਆ ਜੋ ਸ਼ੈਤਾਨ ਦੇ ਚਕਨਾ ਚੂਰ ਕਰ ਦਿੰਦਾ ਆ। ਦਾਊਦ ਕੀ ਕਹਿੰਦਾ ਕਿ ਸ਼ਾਉਲ ਮੈਨੂੰ ਤੇਰੀ ਤਲਵਾਰ ਤੇ ਜ਼ਰੂਰਤ ਨਹੀਂ ਗੀ, ਮੈਂ ਤੇਰੀ ਤਲਵਾਰ ਤੇ ਨਿਰਭਰ ਨਹੀਂ ਗਾ, ਮੈਂ ਆਪਣੇ ਪਰਮੇਸ਼ੁਰ ਉੱਤੇ ਨਿਰਭਰ ਹਾਂ, ਮੇਰੀ ਜਿੱਤ ਜੋ ਆ ਉਹ ਪਰਮੇਸ਼ੁਰ ਤੋਂ ਆ, ਸ਼ਾਉਲ ਤੇਰੀ ਤਲਵਾਰ ਤੋਂ ਮੇਰੀ ਜਿੱਤ ਨਹੀਂ ਗੀ, ਮੇਰੀ ਜਿੱਤ ਪਰਮੇਸ਼ੁਰ ਤੋਂ ਆ। ਜਿਸ ਨੂੰ ਮੈਂ ਦੇਖਦਾ ਆ ਉਹ ਮੈਨੂੰ ਕਦੇ ਲੱਜਤ ਨਹੀਂ ਹੋਣ ਦੇਵੇਗਾ। ਜਦੋਂ ਅਸੀਂ ਆਪਣੇ ਪਰਮੇਸ਼ੁਰ ਤੇ ਵਿਸ਼ਵਾਸ ਕਰਦੇ ਹਾਂ ਉਹ ਸਾਨੂੰ ਲੱਜਤ ਨਹੀਂ ਹੋਣ ਦੇਵੇਗਾ। ਉਹ ਵਿਸ਼ਵਾਸ ਨਾਲ ਚੱਲਿਆ ਤੇ ਵਿਸ਼ਵਾਸ ਦੇ ਨਾਲ ਕੀ ਆ ਉਹਨੇ ਜਿੱਤ ਨੂੰ ਪ੍ਰਾਪਤ ਕੀਤਾ, ਗੋਲੀਅਤ ਤੇ ਫਤਿਹ ਪਾਈ। ਇਹ ਉਹਦਾ ਵਿਸ਼ਵਾਸ ਆ। ਜਦੋਂ ਅਸੀਂ ਵਿਸ਼ਵਾਸ ਦੇ ਨਾਲ ਸ਼ੈਤਾਨ ਦੇ ਉੱਤੇ ਹਮਲਾ ਕਰਾਂਗੇ ਤਾਂ ਸ਼ੈਤਾਨ ਜਿਹੜਾ ਆ ਕੋਹਾਂ ਦੂਰ ਭੱਜਦਾ ਆ। ਅੱਜ ਅਸੀਂ ਕਹੀਏ ਕਿ ਪਰਮੇਸ਼ੁਰ ਮੈਂ ਤੇਰੇ 'ਤੇ ਵਿਸ਼ਵਾਸ ਕਰਦਾ ਹਾਂ, ਮੇਰੀ ਸਮਝ ਕੁਛ ਨਹੀਂ, ਮੇਰੀ ਤਾਕਤ ਕੁਛ ਨਹੀਂ, ਮੈਂ ਤੇਰੀ ਵੱਲ ਦੇਖਦਾ ਹਾਂ, ਮੈਂ ਤੇਰੀ ਵੱਲ ਦੇਖਦਾ ਹਾਂ। ਜਿਹੜਾ ਉਹਦੇ ਵੱਲ ਦੇਖਦਾ ਆ ਉਹਦੇ ਮੂੰਹ ਕਦੇ ਕਾਲੇ ਨਹੀਂ ਹੁੰਦੇ। ਵਚਨ 'ਚ ਲਿਖਿਆ ਇਸ ਮਸਕੀਨ ਨੇ ਪੁਕਾਰਿਆ ਤਾਂ ਯਹੋਵਾ ਨੇ ਸੁਣਿਆ, ਉਹਦੇ ਕੰਨ ਜਿਹੜੇ ਆ ਧਰਮੀਆਂ ਵੱਲ ਲੱਗੇ ਰਹਿੰਦੇ ਆ। ਅੱਜ ਬਹੁਤ ਸਾਰੇ ਲੋਕ ਆ ਜੋ ਮੁਸ਼ਕਲਾਂ 'ਚੋਂ ਬਾਹਰ ਨਿਕਲਣਾ ਚਾਹੁੰਦੇ ਆ, ਪਰ ਜੇ ਅਸੀਂ ਵਿਸ਼ਵਾਸ ਕਰਾਂਗੇ ਤਾਂ ਉਹਨਾਂ ਮੁਸ਼ਕਲਾਂ ਨੂੰ ਅਸੀਂ ਚੂਰ ਚੂਰ ਕਰ ਸਕਦੇ ਹਾਂ। ਫਿਰ ਹੀ ਅਸੀਂ ਆਸ਼ੀਸ਼ ਵਾਲੇ, ਬਰਕਤ ਵਾਲੇ ਬਣ ਸਕਦੇ ਹਾਂ। ਕਿਸ ਤਰ੍ਹਾਂ ਆਸ਼ੀਸ਼ ਵਾਲੇ ਬਣ ਸਕਦੇ ਹਾਂ? ਦਾਊਦ ਕੋਲ ਪਰਮੇਸ਼ੁਰ ਦਾ ਮਸਾ ਸੀ, ਦਾਊਦ ਆਸ਼ੀਸ਼ ਵਾਲਾ ਬਣਿਆ, ਬਰਕਤ ਵਾਲਾ ਬਣਿਆ। ਜਦੋਂ ਅਸੀਂ ਆਪਣੇ ਪਰਮੇਸ਼ੁਰ ਨੂੰ ਪੁਕਾਰਾਂਗੇ ਤਾਂ ਅਸੀਂ ਆਸ਼ੀਸ਼ ਵਾਲੇ ਬਣਾਂਗੇ। ਇੱਕ ਦਿਨ ਯਿਸੂ ਮਸੀਹ ਆਪਣੇ ਚੇਲਿਆਂ ਨੂੰ ਕਹਿੰਦੇ ਆ ਕਿ ਲੋ ਮੈਨੂੰ ਕੀ ਕਹਿੰਦੇ ਆ, ਲੋ ਮੈਨੂੰ ਕੀ ਕਹਿੰਦੇ ਆ।
ਤੇ ਜੋ ਪਤਰਸ ਆ, ਪਤਰਸ ਕੀ ਕਹਿੰਦਾ ਕਿ ਤੂੰ ਜ਼ਿੰਦੇ ਪਰਮੇਸ਼ਵਰ ਦਾ ਪੁੱਤਰ ਆ। ਪਰ ਯਿਸੂ ਮਸੀਹ ਨੇ ਕੀ ਕਿਹਾ, ਪਤਰਸ ਤੂੰ ਆਸ਼ੀਸ਼ ਵਾਲਾ ਆ, ਤੂੰ ਬਰਕਤ ਵਾਲਾ ਆ, ਜਿਸ ਪਿਤਾ ਨੇ, ਮੇਰੇ ਪਿਤਾ ਨੇ ਤੇਰੇ ਉੱਤੇ ਗੱਲ ਪ੍ਰਗਟ ਕੀਤੀ। ਪਤਰਸ ਜਿਹੜਾ ਸੀ ਉਹ ਤਾਂ ਬਹੁਤ ਮਾਮੂਲੀ ਇਨਸਾਨ ਸੀਗਾ, ਇੱਕ ਮਛੁਆਰਾ ਸੀਗਾ, ਮੱਛੀਆਂ ਪਕੜਨ ਵਾਲਾ ਸੀ, ਉਹ ਐਜੂਕੇਟਡ ਨਹੀਂ ਸੀ, ਇੱਕ ਮੱਛੀਆਂ ਪਕੜਨ ਵਾਲਾ ਸੀ, ਇੱਕ ਸਧਾਰਨ ਜਿਹਾ, ਇੱਕ ਮਾਮੂਲੀ ਜਿਹਾ ਇਨਸਾਨ ਸੀ। ਪਰ ਯਿਸੂ ਮਸੀਹ ਕਹਿੰਦਾ, ਮੈਂ ਤੈਨੂੰ ਇੱਕ ਨਾਮ ਦਵਾਂਗਾ, ਉਹ ਨਾਮ ਦਵਾਂਗਾ ਜਿਹੜਾ ਆਸ਼ੀਸ਼ ਵਾਲਾ ਹੋਵੇਗਾ, ਜਿਹੜਾ ਬਰਕਤ ਵਾਲਾ ਹੋਵੇਗਾ। ਅੱਜ ਅਸੀਂ ਕਿੰਨੇ ਜਣੇ ਆਸ਼ੀਸ਼ ਵਾਲੇ ਬਣਨਾ ਚਾਹੁੰਦੇ ਹਾਂ, ਬਰਕਤ ਵਾਲੇ ਬਣਨਾ ਚਾਹੁੰਦੇ ਹਾਂ। ਪਰਮੇਸ਼ੁਰ ਦੇ ਵਚਨ 'ਚ ਲਿਖਿਆ ਆ, ਭਾਵੇਂ ਲੋਕ ਤੁਹਾਨੂੰ ਕਹਿਣ ਕਿ ਇੱਕ ਮਾਮੂਲੀ ਜਿਹਾ ਇਨਸਾਨ ਆ, ਇੱਕ ਸਧਾਰਨ ਜਿਹਾ ਇਨਸਾਨ ਆ, ਇਸ ਦੀ ਕੋਈ ਵੈਲਿਊ ਨਹੀਂ, ਪਰ ਪਰਮੇਸ਼ੁਰ ਕੀ ਕਹਿੰਦਾ, ਮੈਂ ਤੁਹਾਨੂੰ ਆਸ਼ੀਸ਼ ਵਾਲੇ ਬਣਾ ਦੇਵਾਂਗਾ, ਬਰਕਤ ਵਾਲੇ ਬਣਾ ਦੇਵਾਂਗਾ। ਕਿਉਂ? ਕਿਉਂਕਿ ਤੂੰ ਮੇਰਾ ਆ, ਮੇਰੇ ਪਿਤਾ ਦਾ ਆਤਮਾ ਤੁਹਾਡੇ ਉੱਪਰ ਆ। ਤੁਸੀਂ ਆਸ਼ੀਸ਼ ਵਾਲੇ ਆ, ਤੁਸੀਂ ਇੱਕ ਮਾਮੂਲੀ ਜਿਹੇ ਨਹੀਂ ਗੇ, ਤੁਸੀਂ ਮੇਰੇ ਲਈ ਕੀਮਤੀ ਇਨਸਾਨ ਆ। ਮੈਂ ਤੁਹਾਨੂੰ ਨਾ ਦਾਮ ਦੇ ਕੇ ਖਰੀਦਿਆ ਆ। ਜਦੋਂ ਤੁਸੀਂ ਕਿਸੇ ਸ਼ਾਪ ਦੇ ਉੱਤੇ ਜਾਂਦੇ ਆ, ਕਿਸੇ ਦੁਕਾਨ ਉੱਤੇ ਜਾਂਦੇ ਆ, ਕੋਈ ਚੀਜ਼ ਤੁਹਾਨੂੰ ਪਸੰਦ ਆ ਜਾਂਦੀ ਆ, ਜਦੋਂ ਕੋਈ ਚੀਜ਼ ਪਸੰਦ ਆ ਜਾਂਦੀ ਆ ਤਾਂ ਤੁਸੀਂ ਕੀ ਕਰਦੇ ਆ, ਉਸ ਦੁਕਾਨਦਾਰ ਦੇ ਕੋਲ ਜਾ ਕੇ ਉਹਨੂੰ ਪੁੱਛਦੇ ਆ ਕਿ ਆਹ ਚੀਜ਼ ਇੱਕ ਹੋਰ ਪੀਸ ਹੈ, ਤਾਂ ਦੁਕਾਨਦਾਰ ਕੀ ਕਹਿੰਦਾ, ਨਹੀਂ ਭਾਈ ਇਹ ਇੱਕ ਹੀ ਪੀਸ ਆ, ਇਹ ਅੰਟੀਕ ਪੀਸ ਆ, ਸਾਡੀ ਦੁਕਾਨ ਉੱਤੇ ਇੱਕੋ ਹੀ ਪੀਸ ਮਿਲੇਗਾ। ਸਾਡਾ ਪਰਮੇਸ਼ਰ ਨੇ ਸਾਨੂੰ ਇੱਕ ਅੰਟੀਕ ਬਣਾਇਆ ਹੋਇਆ ਆ, ਖੂਬਸੂਰਤ ਬਣਾਇਆ ਹੋਇਆ ਆ। ਖੂਬਸੂਰਤ ਕਿਸ ਤਰ੍ਹਾਂ? ਉਸਨੇ ਸਾਨੂੰ ਆਪਣੀ ਸ਼ਕਲ 'ਤੇ ਬਣਾਇਆ ਹੋਇਆ, ਜਿਸ ਤਰ੍ਹਾਂ ਦਾ ਉਹ ਆ ਉਸ ਤਰ੍ਹਾਂ ਦਾ ਉਸਨੇ ਸਾਨੂੰ ਬਣਾਇਆ ਹੋਇਆ। ਉਹਨੇ ਸਾਨੂੰ ਆਪਣੇ ਖੂਨ ਦੇ ਨਾਲ ਖਰੀਦ ਲਿਆ, ਦਾਮ ਦੇ ਕੇ ਖਰੀਦ ਲਿਆ। ਆਈਏ ਸਭ ਖੜੇ ਹੋਈਏ ਔਰ ਆਪਣੀ ਖੁਦਾਵਾਂ ਨੂੰ ਕਹੀਏ ਕਿ ਤੂੰ ਸਾਨੂੰ ਆਪਣਾ ਦਾਮ ਦੇ ਕੇ ਖਰੀਦਿਆ ਆ। ਪਰਮੇਸ਼ੁਰ ਜਿਹੜਾ ਆ ਵਫ਼ਾਦਾਰ ਤੇ ਧਰਮੀ ਪਰਮੇਸ਼ੁਰ ਆ। ਪਰਮੇਸ਼ੁਰ ਨੇ ਆਪਣੇ ਪੁੱਤਰ ਨੂੰ ਪੂਰੀ ਸ੍ਰਿਸ਼ਟੀ ਦੇ ਲਈ ਦੇ ਦਿੱਤਾ, ਪੂਰੀ ਦੁਨੀਆ ਦੇ ਲਈ ਦੇ ਦਿੱਤਾ। ਜਿਹੜਾ ਉਸ ਪੁੱਤਰ ਦੇ ਉੱਤੇ ਵਿਸ਼ਵਾਸ ਕਰਦਾ ਆ ਨਾਸ਼ ਨਹੀਂ ਹੁੰਦਾ, ਬਲਕਿ ਸਦਾ ਦੀ ਜ਼ਿੰਦਗੀ ਪਾਉਂਦਾ ਹੈ। ਜਿਹੜਾ ਆਪਣੇ ਪਾਪਾ ਤੋਂ ਪਛਤਾਪ ਕਰ ਲੈਂਦਾ ਆ, ਜਿਹੜੇ ਆਪਣੇ ਪਾਪਾ ਨੂੰ ਮੰਨ ਲੈਂਦਾ ਆ ਕਿ ਹੇ ਪਰਮੇਸ਼ਰ ਮੈਂ ਪਾਪੀ ਆ, ਮੈਂ ਗੁਨਾਹਗਾਰ ਆ, ਤੂੰ ਮੇਰੇ ਲਈ ਕੁਰਬਾਨ ਹੋ ਗਿਆ, ਜਿਹੜਾ ਵਿਸ਼ਵਾਸ ਕਰ ਲੈਂਦਾ ਆ, ਮੰਨ ਲੈਂਦਾ ਆ ਤੇ ਕਹਿੰਦਾ ਆ ਕਿ ਤੂੰ ਹੀ ਮੇਰਾ ਉਧਾਰ ਕਰਦਾ ਆ, ਤੂੰ ਹੀ ਮੇਰਾ ਮੁਕਤੀ ਦਾਤਾ ਆ, ਉਸਦੀ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ, ਪਰੇਸ਼ਾਨੀਆਂ, ਗਮ, ਉਹ ਕਹਿੰਦਾ ਜੇ ਬਾਂਵਰੋਲੇ ਦੀ ਤਰ੍ਹਾਂ ਜੋ ਤੁਹਾਨੂੰ ਬਿਮਾਰੀਆਂ ਨੇ ਘੇਰਿਆ ਹੋਇਆ, ਉਹ ਬਾਂਵਰੋਲਾ ਜਿਹੜਾ ਆ ਉਹ ਚਾਰੇ ਪਾਸੇ ਘੁੰਮਦਾ ਆ, ਇਸੇ ਤਰ੍ਹਾਂ
ਸਾਮਾਨ ਔਰ ਵਾਲਾ ਤੇਰਾ ਪਰਮੇਸ਼ਰ ਆ। ਮੈਂ ਤੈਨੂੰ ਖਰੀਦ ਲਿਆ ਆ, ਮੋਲ ਦੇ ਕੇ ਖਰੀਦਿਆ, ਆਪਣਾ ਖੂਨ ਦੇ ਕੇ ਖਰੀਦ ਲਿਆ ਮੈਂ, ਤੂੰ ਮੇਰਾ ਆ, ਤੂੰ ਮੇਰਾ ਆ। ਪਿਤਾ ਪਰਮੇਸ਼ਰ, ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਹਾਂ ਕਿ ਤੂੰ ਸਾਨੂੰ ਆਪਣੇ ਬਹੁਮੁੱਲੇ ਖੂਨ ਦੇ ਨਾਲ ਖਰੀਦ ਲਿਆ ਆ। ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਤੂੰ ਉਹ ਨਾਮ ਦਿੱਤਾ ਜਿਹੜਾ ਸਾਰਿਆਂ ਨਾਮਾਂ ਤੋਂ ਉੱਤਮ ਨਾਮ ਆ, ਸਾਨੂੰ ਪੁੱਤਰ ਔਰ ਧੀਆਂ ਬਣਾ ਲਿਆ। ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਨਾਮ ਨੂੰ ਗਲੋਰੀ ਦਿੰਦੇ ਹਾਂ, ਜੋ ਅਸੀਂ ਅੱਜ ਤੇਰੇ ਸਿੰਘਾਸਨ ਦੇ ਕੋਲ ਆਏ ਹਾਂ। ਤੇਰੇ ਸਿੰਘਾਸਨ ਦੇ ਕੋਲ ਆਣ ਕੇ ਅਸੀਂ ਆਪਣੇ ਹੋਠਾਂ ਦੇ ਨਾਲ ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ, ਤੇਰੇ ਨਾਮ ਨੂੰ ਜਲਾਲ ਦਿੰਦੇ ਹਾਂ, ਕਿਉਂਕਿ ਤੂੰ ਭਲਾ ਪਰਮੇਸ਼ਰ ਆ। ਪ੍ਰਭੂ ਸਾਡੀਆਂ ਕਮੀਆਂ ਨੂੰ ਨਹੀਂ ਦੇਖਦਾ, ਜਿਸ ਤਰ੍ਹਾਂ ਦਾਊਦ ਕਹਿੰਦਾ ਆ, ਹੇ ਪਰਮੇਸ਼ਰ ਤੂੰ ਮੈਨੂੰ ਆਪਣਾ ਰਸਤਾ ਦਿਖਾ। ਹੇ ਪਰਮੇਸ਼ਰ, ਅਸੀਂ ਆਪਣੇ ਰਸਤਿਆਂ ਦੇ ਨਾਲ ਚੱਲੀਏ, ਬਲਕਿ ਤੂੰ ਰਸਤਾ ਸਾਨੂੰ ਦੇਖਾ। ਪਿਤਾ, ਜਿਹਨੇ ਤੇਰੇ ਬੱਚੇ ਇਸ ਪਵਨ ਦੇ ਵਿੱਚ ਆ, ਤੇਰੀ ਹਜ਼ੂਰੀ ਵਿੱਚ ਆ, ਇੱਕ ਇੱਕ ਦੇ ਸਾਥ, ਇੱਕ ਇੱਕ ਉੱਤੇ ਤੇਰੀ ਡਾਂਡੀ ਬਰਕਤ ਬਣੀ ਰਹੇ। ਜੋ ਬੱਚੇ ਨਹੀਂ ਆ ਸਕੇ, ਜਿੱਥੇ ਵੀ ਹੈ, ਆਪਣੀ ਫਤਿਹਮੰਦ ਹੱਥਾਂ ਦੇ ਨਾਲ ਸੰਭਾਲ ਕੇ ਰੱਖਣਾ, ਤਾਂ ਕਿ ਉਹ ਨੈਕਸਟ ਵੀਕ ਦੇ ਵਿੱਚ ਆ ਕੇ ਤੇਰੀ ਹਮਦ ਔਰ ਤੇਰੀ ਸਿਤਾਇਸ਼ ਕਰ ਸਕਣ। ਖਾਸ ਕਰਕੇ ਮੈਂ ਦੁਆ ਕਰਦੀ ਹਾਂ ਵਰਸ਼ਿਪ ਟੀਮ ਵਾਸਤੇ, ਪ੍ਰਭੂ ਜੀ ਦੇ ਗਲਿਆਂ ਨੂੰ ਛੂਣਾ, ਜੋ ਮਿਊਜ਼ਿਕ ਵਜਾਉਂਦੇ ਆ, ਤੇਰਾ ਧੰਨਵਾਦ ਕਰਦੀ ਹਾਂ, ਤੇਰਾ ਸ਼ੁਕਰ ਕਰਦੀ ਹਾਂ, ਇਹਨਾਂ ਦੇ ਹੱਥਾਂ ਨੂੰ ਬਲੈਸ ਕਰਨਾ, ਜਿਸ ਤਰ੍ਹਾਂ ਤੂੰ ਪਿਛਲੀ ਵੀਕ ਵਿੱਚ ਸੰਭਾਲ ਕੇ ਰੱਖਿਆ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ ਦਿੱਤੀਆਂ ਹੋਈਆਂ ਬਰਕਤਾਂ ਵਾਸਤੇ, ਕੀਤੀਆਂ ਹੋਈਆਂ ਭਲਾਈਆਂ ਵਾਸਤੇ। ਪ੍ਰਭੂ ਯਸ਼ੂ ਜੀ, ਤੇਰਾ ਸ਼ੁਕਰ, ਤੇਰਾ ਧੰਨਵਾਦ ਕਰਦੇ ਹਾਂ, ਜਿਸ ਤਰ੍ਹਾਂ ਤੂੰ ਸਾਨੂੰ ਪਿਛਲੀ ਵੀਕ ਸੰਭਾਲ ਕੇ ਰੱਖਿਆ, ਆਉਣ ਵਾਲੀ ਨਵੀਂ ਵੀਕ 'ਚ ਵੀ ਇੱਕ ਇੱਕ ਪਰਿਵਾਰ ਦੇ ਸਾਥ ਹੋਣਾ, ਆਪਣੇ ਫਤਿਹਮੰਦ ਹੱਥਾਂ ਦੇ ਨਾਲ ਸੰਭਾਲਣਾ, ਆਪਣੇ ਬਲੱਡ ਦੇ ਨਾਲ ਇਹਨਾਂ ਨੂੰ ਕਵਰ ਕਰਕੇ ਰੱਖਣਾ, ਤਾਂ ਕਿ ਕੋਈ ਵੀ ਬਿਮਾਰੀ, ਕੋਈ ਵੀ ਦੁੱਖ, ਕੋਈ ਵੀ ਪਰੇਸ਼ਾਨੀ ਇਹਨਾਂ ਦੇ ਹਮਲਾ ਨਾ ਕਰ ਸਕੇ। ਅਸੀਂ ਤੇਰੇ ਸਿੰਘਾਸਨ ਕੋਲ ਆਏ ਹਾਂ ਤੇਰਾ ਸ਼ੁਕਰ ਕਰਨ ਲਈ। ਹੇ ਪ੍ਰਭੂ, ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਜਿਸ ਤਰ੍ਹਾਂ ਤੂੰ ਸਾਨੂੰ ਪਿਛਲੇ ਦਿਨਾਂ ਵਿੱਚ ਸੰਭਾਲ ਕੇ ਰੱਖਿਆ, ਆਉਣ ਵਾਲੇ ਦਿਨਾਂ ਵਿੱਚ ਵੀ ਸਾਡੀ ਹਿਫਾਜ਼ਤ ਕਰਨੀ, ਰਹਿਨੁਮਾਈ ਕਰਨੀ, ਸਭ ਕੁਝ ਮੰਗ ਲੈਂਦੇ ਹਾਂ ਤੇਰੇ ਪਵਿੱਤਰ ਬੇਟੇ ਯੀਸ਼ੂ ਦੇ ਨਾਮ ਤੇ, ਸੁਣੋ ਔਰ ਕਬੂਲ ਕਰੋ, ਆਮੀਨ। ਹੇ ਸਾਡੇ ਪਿਤਾ, ਤੂੰ ਜੋ ਅਸਮਾਨ ਤੇ ਹੈ, ਤੇਰਾ ਨਾਮ ਪਾਕ ਮੰਨਿਆ ਜਾਏ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਅਸਮਾਨ ਤੇ ਪੂਰੀ ਹੁੰਦੀ ਹੈ, ਜ਼ਮੀਨ ਉੱਤੇ ਵੀ ਹੋਵੇ। ਸਾਡੇ ਰੋਜ਼ ਦੀ ਰੋਟੀ ਆ ਸਾਡੇ, ਸਾਡੇ ਕਸੂਰ ਸਾਨੂੰ ਮਾਫ ਕਰ, ਜਿਵੇਂ ਅਸੀਂ ਆਪਣੇ ਕਸੂਰਵਾਰਾਂ ਨੂੰ ਮਾਫ ਕਰਦੇ ਹਾਂ। ਸਾਨੂੰ ਅਜ਼ਮਾਇਸ਼ ਨਾ ਪਾ, ਸਗੋਂ ਬੁਰਾਈ ਸੱਚਾ, ਕਿਉਂਕਿ ਬਾਦਸ਼ਾਹ, ਕੁਦਰਤ, ਜ਼ਲਾਲ ਹਮੇਸ਼ਾ ਸਦਾ ਤੇਰੀ ਹੈ, ਆਮੀਨ। ਪ੍ਰਭੂ ਯੇਸ਼ੂ ਮਸੀਹ ਦੀ ਕਿਰਪਾ, ਪਰਮੇਸ਼ਰ ਦਾ ਪ੍ਰੇਮ ਅਤੇ ਪਵਿੱਤਰ ਆਤਮਾ ਦੀ ਸ਼ਕਤੀ ਤੁਸਾਂ ਸਭਨਾਂ ਦੇ ਨਾਲ ਹੋਵੇ, ਆਮੀਨ। ਸਰਵੈਂਟ ਪ੍ਰਭੂ ਜਪ ਸਿੱਖੀ।